प्राइम इलेक्शन इंडिया 2019 ओनली ऑन प्राइम एशिया टीवी। तुसी जुड़े हो प्रोग्राम प्राइम एशिया टीवी दा प्राइम इलेक्शन। मैं हाँ जसविंदर सिंह बिट्टा। लोक सभा हलका अमृतसर तो आम आदमी पार्टी दे उम्मीदवार सरदार कुलदीप सिंह धालीवाल मेरे नाल ने। कुलदीप सिंह धालीवाल इस तो पहला दुआबा जोन दे इंचार्ज रहे ने, आम आदमी पार्टी दे सिरकट आगू है। सो इन्हों इस हल्के तो टिकट मिली है तो गुरजीत सिंह ओजला नाल इन्हों का मुकाबला है। अकाली दल तो बीजेपी ने हाले तक इतों कोई उम्मीदवार नहीं ऐलानिया। धालीवाल साहब तुहाडा स्वागत। बहुत बहुत तुहाडा धन्यवाद जी बिट्टा जी। प्राइम एशिया टीवी का धन्यवाद कि तुसी अज अपना समा दिता तो दुनिया भर के बैठे पंजाबियों के नाल रूबरू कराया। सो तुहाडा बहुत बहुत धन्यवाद जी। धालीवाल साहब प्रवासी भारतीय हो तुसी, हाँ जी, अमरीका का पासपोर्ट छड के इलैक्शन लड़न आ गए, की मन दे विच मनसा की सी कि लालच सी कोई? नहीं, कोई साढ़े लालच नहीं, कोई मनसा यह है कि जिहड़ा बाहर बैठा एन आर आई है वो बहुत पंजाब प्रति चिंतित है, उन्हों अपनी धरती जिहड़ी है भुलदी नहीं, भावें उत्थे जो मर्जी सुख सहूलत ने जो कुछ मर्जी है पर बंदा जिथे जमया वो भाव नहीं भुलदा। सो असी जो बाहर बैठे प्रवासी पंजाबी गल करते हैं तो बहुत सारे पंजाब तो गए सियासतदान जिहड़े है कई बार उन्होंने मेरा भी मार देंगे कि यार जो तुम कुछ करना तो आप उत्थे आओ, आप तुम इतने गड्डिया के झूठे लेंगे हो तो पंजाब का तुम दुख दर्द एवं दिखाते हो। सो इदा की गल मैनू एक पंजाब तो गए लीडर ने उत्थे कही तो मैं उन्होंने कहा कि मैं पंजाब चाहूँगा और मैं छड के आऊँगा और पंजाब सिस्टम की तब्दीली वास्ते लड़ाई लड़ा जी तो चंकी लगू उदू मैं कोई आम आदमी पार्टी नहीं जो मैं ये डिसाइड किया। सो मैं आके लगा कि मतलब आम आदमी पार्टी ही दुष्ट पार्टी है जी कुछ मतलब अज के सिस्टम कुछ चेंजिंग वास्ते कर सकती है। मैनू अज भी लगता है बिट्टा जी जिदा तुम पता ही है मैं कभी कोई चीज़ा तो मैं कभी मनुक्कर नहीं हो, मैं बहुत स्पष्टवादी बंदा। मैं पता कि विधानसभा इलैक्शन तो बाद पार्टी काफ़ी अप डाउन आया, कई लोग छड गए, कई तरह के मैसेज गए, बट मैं अज भी इस गलते खड़ा। मेरी जाति पोलीटिकल समझ है कि मैनू अज भी लगता कि बाकी इंडियन पोलीटिशन नालों अरविंद केजरीवाल अज भी मतलब सब तो बैटर तो वधिया मानता मतलब लीडर है जिहड़ा जिहदे अंदर मतलब ये चीज़ है भावना है कि सानू कुछ चेंजिंग जिहड़ियां सिस्टम विच करनियां चाहीदियां। सो असी उहदी टीम च रल के मतलब ये एक जतन कर रहे, बाकी कोई लालसा नहीं। मैं टिकट मंगण भी नहीं गया, मैनू आप टिकट दित्ती उन्होंने। पिछली बार मैनू विधानसभा च भी लोग कहिंदे सी तुहानूं टिकट मिलनी है मिली नहीं, मैंने मीडिया ने बहुत पूछा, मैं कहा जी मैं उदों भी उन्होंने कहा जिन्होंने टिकट दे दोगे ना, हूँ भी पार्टी ने देती है बहुत वधिया, ना भी देंदे तो आप जड़े नूं दे देंदे उहदे नाल सीगे। सो मेरा मकसद जिहड़ा जिंदगी दा एम पी एम एल ए नहीं बनना, मेरा मकसद एक्चुअली उन्हां भावनावां जिहड़ियां दुनिया भर के बाहरले देशों बैठे पंजाबियों दी जिहड़ियां भावनावां कि जब पंजाब नूं बदलीए, मैं वो पंजाब बदलना चाहुंदा, मतलब मेरे अंदर वो रीज है। मैं एम एल ए बना ना बना पर मैं समझता भी जो जिंदगी के अंतम पल च जो जिंदगी जाद्या जाद्या भी आप थोड़ा बहुत कुछ करिए तो मेरा ख्याल है वो बहुत वड्डी गल होगी। एम एल ए एम पी बनना ये बहुत छोटिया चीज़ा, चेंजिंग जी समाज में चेंज करना ये बहुत वड्डा एक मसला। सो मैं वो जदोजहद कर रहा। प्रवासी भारतीय ने थोड़े ते बड़ी विश्वास प्रकट किया, थानू हौसला भी दिता, थानू मदद भी दी, थोड़ी पिठ से डट के खड़े विरोधी धिर च तुसी आ गए, लेकिन प्रवासी भारतीयों का हुण दिल टुट गया आम आदमी पार्टी तो, कहिंदे आपस च ही छित्रो छित्री होई जांदे आ। नहीं, ये तुहाडी गल सही है। वेखो प्रवासी पंजाबी जिहड़े आ उन्होंने बड़ी मां पार्टी की मदद की, वो हर उस धिर की मदद करनगे प्रवासियों को जो ये पता लगेगा कि आह धिर पंजाब कुछ कर सकती है। शायद तुहानूं पता हो जो मनप्रीत बादल होनी गए सी बाद पी पी बना के उदों मैं उत्थे सीगा, मैनूं पता किदां लोग हर दी तरह उन्होंने सुनना ये अपने चैक ले फिर कि साढ़े को यूनिवर्सिटी पैसे दो, उन्होंने नहीं ले मनप्रीत, उन्होंने हूँ उन्होंने पार्टी की बहुत मदद की। ये ठीक है कि उन्होंने थोड़ा धक्का लगा कि पार्टी फुट पई है, बहुत लोग निराश भी हुए, पर मैं लगता कि असी इस इलैक्शन तो बाद एक दोबारा जोड़ा प्रवासियों का जोड़ा भरोसा टुटा उन्होंने दोबारा ठीक करने की कोशिश करा, दोबारा उन्होंने विश्वास जी चीज़ पर साढ़े ना साढ़े प्रति सोचते हैं वह भी करा, और जी ये सोचते हैं कि साढ़े चाह कमियां उन्होंने भी दूर करने की कोशिश करा। सो मैं लगता कि क्योंकि मसले उ है
ਜਿਹੜੇ ਮਸਲਿਆਂ ਕਰਕੇ ਅੱਜ ਤੋਂ 2 ਸਾਲ ਪਹਿਲਾਂ ਪ੍ਰਵਾਸੀਆਂ ਨੇ ਮਤ ਕੀਤੀ ਸੀ ਉਹੀ ਮਸਲੇ ਅੱਜ ਮੌਜੂਦ ਨੇ। ਹੋਰ ਕੋਈ ਧਿਰ ਨਹੀਂ, ਹੋਰ ਕੋਈ ਲੋਕ ਨਹੀਂ, ਕੋਈ ਇਹਨੂੰ ਚੇਂਜ ਨਹੀਂ ਕਰਨਾ ਚਾਹੁੰਦਾ ਪੰਜਾਬ ਨੂੰ। ਪਹਿਲਾਂ ਅਕਾਲੀ ਦਲ ਬੀਜੇਪੀ ਵਾਲਿਆਂ ਨੇ ਬਹੁਤ ਲੁੱਟਿਆ ਪੰਜਾਬ ਨੂੰ, ਇਹ ਸੁਖਬੀਰ ਹੋਣਾ ਨੇ, ਬਿਕਰਮ ਹੋਣਾ ਨੇ ਜਿੱਦਾਂ ਨਿੰਬੂ ਨਿਚੋੜ ਦੇਈਦਾ ਇੱਦਾਂ ਨਿਚੋੜ ਕੇ ਸੁੱਟਦਾ। ਹੁਣ ਕਾਂਗਰਸੀਆਂ ਦਾ ਜੋ ਹਾਲ ਹੈ, ਕੈਪਟਨ ਦਾ ਜੋ ਹਾਲ ਹੈ, ਕੈਪਟਨ ਅਮਰਿੰਦਰ ਸਿੰਘ ਆਪਣੇ ਘਰੋਂ ਨਹੀਂ ਨਿਕਲਦਾ, ਸਾਰੇ ਪੰਜਾਬ 'ਚ ਕਿਸਾਨ ਰੇਲਾਂ 'ਤੇ ਬੈਠੇ ਆ, ਡੀਸੀ ਦਫ਼ਤਰਾਂ 'ਚ ਬੈਠੇ ਆ, ਮਾਸਟਰ 'ਤੇ ਕੁੱਟ ਖਾਈ ਜਾਂਦੇ ਆ, ਲੋਕ ਕੁੱਟ ਹੀ ਖਾ ਰਹੇ। ਥਰਮਲ ਪਲਾਂਟ ਬੰਦ ਹੋ ਗਿਆ, 800 ਸਕੂਲ ਬੰਦ ਕਰਤੇ, ਲੋਕਾਂ ਨੂੰ ਤਾਂ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ, ਹਰ ਘਰ ਰੁਜ਼ਗਾਰ ਦੇਵਾਂਗੇ, ਉਲਟਾ ਰੁਜ਼ਗਾਰ ਜਿਹੜਾ ਉਹ ਖੋਇਆ ਜਾ ਰਿਹਾ। ਇਸ ਕਰਕੇ ਮੁੱਦੇ ਵੀ ਉਹੀ ਆ ਅਤੇ ਅਸੀਂ ਵੀ ਉਹੀ ਹੈ, ਜਿਹੜਾ ਇਹਨਾਂ ਦਾ ਇੱਦਾਂ ਥੋੜ੍ਹਾ ਵਿਸ਼ਵਾਸ ਟੁੱਟਿਆ ਉਹਨੂੰ ਅਸੀਂ ਠੀਕ ਕਰਾਂਗੇ, ਉਹ ਜਿਹੜੀਆਂ ਸਾਡੇ 'ਚ ਕੋਈ ਊਨਤਾਂ ਹੀ ਹੋਣਗੀਆਂ ਉਹ ਵੀ ਅਸੀਂ ਦੂਰ ਕਰਾਂਗੇ। ਧਾਲੀਵਾਲ ਸਾਹਿਬ, ਵਿਰੋਧੀ ਦਾ ਤੁਹਾਡੇ 'ਤੇ ਇਲਜ਼ਾਮ ਉਠਾਉਂਦੇ ਹੀ ਆ, ਤੁਹਾਡੇ ਆਪਦੇ ਬੰਦੇ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਸਨ ਉਹੀ ਤੁਹਾਡੇ 'ਤੇ ਕਹਿ ਰਹੇ ਵੀ ਤੁਸੀਂ ਵੀ ਗੁੰਡਾ ਟੈਕਸ ਲੈਣਾ ਸ਼ੁਰੂ ਕਰ ਦਿੱਤਾ, ਤੁਹਾਡੇ MLAs ਨੇ ਔਰ ਜਿਹੜੀਆਂ LOP ਦੇ ਵਿੱਚ ਇਲਜ਼ਾਮ ਲੱਗਦੇ ਨੇ ਔਰ ਨਾਲ ਹੀ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੇ ਇਲਜ਼ਾਮ ਲੱਗਦੇ ਆ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੁੰਦੇ ਸਨ, ਇਸ ਕਰਕੇ ਸਾਰੀ ਬੜੀ ਬਣਾਈ ਖੇਡ ਉਹਨਾਂ ਨੇ ਖਰਾਬ ਕਰ ਦਿੱਤੀ। ਇਹਨਾਂ ਦੋਸ਼ਾਂ 'ਚ ਕਿੰਨਾ ਸੱਚ ਹੈ? ਨਹੀਂ ਦੇਖੋ ਬਿੱਠਾ ਜੀ, ਜਿਹੜਾ ਬੰਦਾ ਹਵਾਈ ਗੱਲਾਂ ਲੋਕ ਕਰਦੇ ਆ, ਅਸੀਂ ਹੁਣ ਕੋਰ ਕਮੇਟੀ 'ਚ ਵੀ ਆ, ਜਾਂਦੇ ਹਾਂ ਅਰਵਿੰਦ ਜੀ ਨਾਲ ਮਹੀਨੇ 'ਚ 1-2 ਮੀਟਿੰਗਾਂ ਸਾਡੀਆਂ ਹੁੰਦੀਆਂ, ਉਦੋਂ ਵੀ ਇਹ ਗੱਲ ਅਫਵਾਹ ਉਠਾਈ ਅਕਾਲੀ ਦਲ ਨੇ, ਇਹ ਅਫਵਾਹ ਜਿਹੜੀ ਸੀ ਕਿ ਜੀ ਆਪ ਉਹ ਬਣਨਾ ਚਾਹੁੰਦੇ ਆ ਜੀ, ਪੰਜਾਬ 'ਚ ਬਈਏ ਆ ਗਏ ਜੀ, ਫਲਾਨ ਹੋ ਗਿਆ ਜੀ, ਠੀਕ ਹੋ ਗਿਆ। ਕਿਉਂਕਿ ਜਿਹੜੇ ਸਾਡੇ ਵਿਰੋਧੀ ਹੈ ਉਹ ਸਾਨੂੰ ਹੋਰ ਕੁਛ ਨਹੀਂ ਕਹਿ ਸਕਦੇ, ਉਹ ਭਗਵੰਤ ਮਾਨ ਨੂੰ ਕੁਛ ਨਹੀਂ ਕਹਿ ਸਕਦੇ, ਮਲੰਗ ਆਦਮੀ ਹੈ, ਕੋਈ ਉਹਨੇ ਪ੍ਰੋਪਰਟੀ ਨਹੀਂ ਬਣਾਈ, ਕੋਈ ਉਹਨੇ ਜਾਇਦਾਦ ਨਹੀਂ ਬਣਾਈ, ਕੋਈ ਉਹਨੇ ਬੱਸ ਦਾ ਪਰਮਿਟ ਨਹੀਂ, ਕੋਈ ਢਾਬੇ ਦਾ ਪਰਮਿਟ ਨਹੀਂ, ਉਹ ਇੱਦਾਂ ਦੀ ਉਨਤਾਂ ਹੀ ਲਾ ਦਿੰਦੇ ਜੀ, ਸ਼ਰਾਬ ਪੀਂਦਾ ਜੀ, ਫਲਾਣੇ ਨੇ ਗੁੰਡਾ ਟੈਕਸ ਲੈ। ਤੁਸੀਂ ਸੋਚ ਸਕਦੇ ਹੋ ਕਿ ਮੈਡਮ ਬਲਜਿੰਦਰ ਜਿਹੜੇ ਆ ਉਹ ਗੁੰਡਾ ਟੈਕਸ ਲੈ ਸਕਦੇ, ਪ੍ਰੋਫੈਸਰ ਪੜ੍ਹੇ ਲਿਖੇ ਤੁਹਾਡੇ ਮਿੱਤਰ ਹੀ ਇਲਜ਼ਾਮ ਲਾ ਰਹੇ ਨੇ? ਉਹਦੇ ਮਿੱਤਰ ਕਾਹਦੇ ਜੀ, ਉਹ ਤਾਂ ਹੁਣ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ, ਮਿੱਤਰ ਕਾਹਦੇ ਉਹਨਾਂ ਦੇ ਪਾਰਟੀ ਦਾ ਸੱਤਿਆਨਾਸ਼ ਕਰਤਾ ਜੀ, ਖਿਆਲ ਸਾਹਿਬ ਤੇ ਆਪਣੇ ਆਪ ਤੇ ਇਲਜ਼ਾਮ ਲੱਗਦੇ ਨੇ, ਕੋਰਟ ਨੇ ਉਹਨਾਂ ਨੂੰ ਸਮਨ ਕੀਤਾ ਡਰੱਗ ਦੇ ਵਿੱਚ, ਕੋਰਟ ਨੇ ਸਮਨ ਕੀਤਾ, ਅਜੇ ਸੁਪਰੀਮ ਕੋਰਟ ਨੇ ਸਟੇ ਕੀਤਾ ਹੈ। ਉਹ ਤਾਂ ਕਹਿੰਦੇ ਜਿੰਨਾ ਚਿਰ ਅਦਾਲਤ ਦੋਸ਼ੀ ਨਹੀਂ ਮੰਨਦੀ, ਇਹ ਬਾਦਲ ਸਾਹਿਬ ਹੀ ਗੱਲ ਕਹਿੰਦੇ ਆ ਵੀ ਨੋਟਿਸ ਹੋ ਜਾਣਾ ਕੋਈ ਦੋਸ਼ੀ ਥੋੜ੍ਹੀ ਹੈ। ਨਹੀਂ ਨਹੀਂ ਨੋਟਿਸ ਤੇ ਹੋਇਆ ਨਾ, ਕੋਰਟ ਨੇ ਨੋਟਿਸ ਤੇ ਕੀਤਾ ਉਹਨਾਂ ਦਾ, ਜਿਹੜਾ ਭਲਾਥਲ ਕਿਹਦਾ ਸਭ ਤੋਂ ਰਾਈਟ ਹੈਂਡ ਬੰਦਾ ਸੀਗਾ ਹਰਦੇਵ ਸਿੰਘ ਦੇ ਬੀ ਵੱਡਾ, ਜਿਹੜਾ ਉਹਨਾਂ ਦਾ ਸਭ ਤੋਂ ਖੈਰਾ ਪਰਿਵਾਰ ਦਾ ਸੀਗਾ ਉਹਨਾਂ ਦਾ, ਉਹ ਪੋਲੀਟੀਕਲ ਨਹੀਂ ਸੀਗਾ, ਉਹ ਇਹਨਾਂ ਦੇ ਫਾਦਰ ਸਰਦਾਰ ਸੁਖਜਿੰਦਰ ਸਿੰਘ ਦੇ ਨਾਲ ਵੀ ਰਿਹਾ, ਖਾਨਦਾਨੀ ਇਹਨਾਂ ਦੀਆਂ ਸਾਂਝਾਂ। ਉਹ ਬੰਦਾ ਜੇ ਡਰੱਗ ਦੇ ਵਿੱਚ ਫੜਿਆ ਜਾਂਦਾ, ਉਹ ਬੰਦਾ ਜੇ ਡਰੱਗ ਦਾ ਧੰਦਾ ਕਰਦਾ, ਤੇ ਅਸੀਂ ਤੇ ਉਦੋਂ ਵੀ ਠੀਕ ਹੈ, ਅਸੀਂ ਕਿਹਾ ਖੈਰਾ ਸਾਹਿਬ ਦੇ ਜੇ ਦੋਸ਼ ਸਾਬਤ ਹੋਣ ਕੋਰਟ ਕਰੇ ਤੇ ਕੋਈ ਗੱਲ ਨਹੀਂ, ਪਰ ਜੇ ਨਹੀਂ ਤੇ ਅਸੀਂ ਤੇ ਵੇਖੋ ਸੇਮ ਉਸੇ ਪੋਜੀਸ਼ਨ 'ਤੇ ਹੀ ਜਦੋਂ ਉਦੋਂ ਸੀਗੇ। ਪਰ ਅੱਜ ਜੇ ਖੈਰਾ ਸਾਹਿਬ ਇੱਦਾਂ ਦੀਆਂ ਬੇਤੁੱਕਾ ਗੱਲਾਂ ਕਰਦੇ ਆ, ਬਲਜਿੰਦਰ ਕੋਲ ਗੁੰਡਾ ਟੈਕਸ ਲੈਂਦੀ ਆ ਜੀ, ਫਲਾਣ ਕਰਦੇ ਆ ਜੀ, ਮੇਰਾ ਖਿਆਲ ਬਹੁਤ ਬਹੁਤ ਨੀਵੇਂ ਲੈਵਲ ਦੀ ਸਿਆਸਤ ਕਰ ਰਹੇ ਖੈਰਾ ਸਾਹਿਬ। ਧਾਲੀਵਾਲ ਸਾਹਿਬ, ਉਹ ਤਾਂ ਇਹ ਵੀ ਕਹਿੰਦੇ ਆ ਕਿ ਜਦੋਂ ਕੇਜਰੀਵਾਲ ਸਾਹਿਬ ਮੋਗੇ ਆਉਂਦੇ ਆ ਉਦੋਂ ਗਰਮ ਖਿਆਲੀਆਂ ਦੇ ਘਰੇ ਰਹਿੰਦੇ ਨੇ, ਕਿਤੇ ਨਾ ਕਿਤੇ ਤੁਹਾਡੇ ਗਰਮ ਖਿਆਲੀਆਂ ਨਾਲ ਕਨੈਕਸ਼ਨ ਜੁੜਦੇ ਨੇ। ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਦੇਖੋ ਉਦੋਂ ਕੀ ਸੀ, NRI ਤੁਹਾਨੂੰ ਪਤਾ ਬਹੁਤ ਵੇਵ ਸੀਗੀ, ਬੜੇ ਲੋਕ ਪਾਰਟੀ ਦੇ ਸਮਰਥਕ ਸੀਗੇ, ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਅਰਵਿੰਦ ਜੀ ਨੂੰ ਪਤਾ ਨਹੀਂ, ਜਾਂ ਨਾਲ ਜਿਹੜੀ ਟੀਮ ਸੀਗੀ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਕਿਹਦੇ ਕਿਹਦੇ ਘਰ ਜਾ ਰਹੇ, ਕਿਹਦੇ ਨਹੀਂ ਜਾ ਰਹੇ, ਉਹ ਗਲਤੀ ਨਾਲ ਜੇ ਕਿਸੇ ਦੇ ਘਰ ਰਹਿ ਗਏ ਤਾਂ ਉਹਦਾ ਮੈਨੂੰ ਥੋੜ੍ਹਾ ਜਿਹਾ ਕਨੈਕਸ਼ਨ ਹੈ, ਤਾਂ ਉੱਦਾਂ ਹੀ ਗੱਲਾਂ ਖੈਰਾ ਸਾਹਿਬ ਦੇ ਕਨੈਕਸ਼ਨ ਨਹੀਂ ਗਏ, ਖੈਰਾ ਸਾਹਿਬ 2020 ਦੀ ਗੱਲ ਕਰਦੇ, ਖੈਰਾ ਸਾਹਿਬ ਦੇ ਕਦੇ ਕਨੈਕਸ਼ਨ ਨਹੀਂ ਗਏ, ਤੁਸੀਂ ਦੱਸੋ ਕਨੈਕਸ਼ਨ ਕਿਹਦੇ ਨੇ ਜੀ? ਅਸੀਂ ਪੰਜਾਬੀ ਹਾਂ, ਸਿੱਖ ਹਾਂ, ਸਾਨੂੰ ਸਾਰੇ ਲੋਕ ਉੱਥੇ ਮਿਲਦੇ ਨੇ ਅਮਰੀਕਾ 'ਚ, ਸਾਨੂੰ ਕੈਲੀਫੋਰਨੀਆ 'ਚ ਮੈਨੂੰ ਸਾਰੇ ਜਿੰਨੇ ਖਾਲਿਸਤਾਨੀ ਵੱਡੇ ਵੱਡੇ ਸਾਨੂੰ ਸਾਰੇ ਗੁਰਦੁਆਰੇ 'ਚ ਰੋਜ਼ ਜਾਈਦਾ, ਮੱਥਾ ਟੇਕੀ ਦਾ, ਬੰਦੇ ਦੀ ਆਪੋ ਆਪਣੀ ਵਿਚਾਰਧਾਰਾ, ਇਹ 'ਚ ਕਿਹੜੀ ਗੱਲ ਹੈ? ਉਹ ਮੇਲਣ ਦੇ ਨਾਲ ਤੁਸੀਂ ਆਖੋ ਜੀ ਕੁਲਦੀਪ ਧਾਲੀਵਾਲ ਦੇ ਫਲਾਣੇ ਨਾਲ ਸੰਬੰਧ ਹੈ, ਖੈਰੇ ਦੇ ਫਲਾਣੇ ਨਾਲ, ਇਹ ਬੇਤੁੱਕਾ ਗੱਲ ਹੈ। ਨਹੀਂ ਖਾਲਿਸਤਾਨ ਦੀ ਗੱਲ ਨਹੀਂ ਮੈਂ ਕਰ ਰਿਹਾ, ਉਹ ਕਹਿੰਦੇ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਹੈ। ਨਹੀਂ ਉਹ ਤਾਂ ਖਾਲਿਸਤਾਨੀ ਸੀ, ਖਾਲਿਸਤਾਨੀ ਸੀ ਨਾ, ਦੋਸ਼ ਤੇ ਲੱਗੇ ਕਿ ਉਹ ਬੰਦਾ ਖਾਲਿਸਤਾਨੀ ਸੀ, ਸਮਝੇ ਕਿ ਗੱਲ, ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਹ ਦੋਸ਼ ਤੇ ਹੀ ਲੱਗੇ। ਹਾਂ ਉਹ ਤਾਂ ਅਸੀਂ ਮਾਤਾ ਜੀ ਦੇਸ਼ ਨੂੰ ਤੋੜਨ ਵਾਲੇ ਕਿਉਂ ਆ? ਅਸੀਂ ਤੇ ਦੇਸ਼ ਨੂੰ ਜੋੜਨ ਵਾਲੇ, ਅਸੀਂ ਤੇ ਪੰਜਾਬ ਨੂੰ ਬਦਲ ਆਏ, ਅਸੀਂ ਪੰਜਾਬ ਨੂੰ ਤੋੜਨ ਥੋੜ੍ਹਾ ਆਏ। ਹੋ ਸਕਦਾ ਕਿਸੇ ਦਾ ਆਪਣਾ ਪ੍ਰੋਗਰਾਮ ਹੋਊਗਾ ਪੰਜਾਬ ਨੂੰ ਤੋੜਨ ਬਾਰੇ, ਪੰਜਾਬ ਨੂੰ ਮਤਲਬ ਕਰਨ ਬਾਰੇ, ਸਾਡਾ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂ, ਅਸੀਂ ਤੇ ਹਿੰਦੁਸਤਾਨ ਦੇ ਹਾਮੀ ਹਾਂ, ਸ਼ਹੀਦ ਆਜ਼ਮ ਭਗਤ ਸਿੰਘ ਦੇ ਵਾਸਤੇ ਜਿਹਨੇ ਦੇਸ਼ ਆਜ਼ਾਦ ਕਰਾਇਆ, ਊਧਮ ਸਿੰਘ ਦੇ ਵਾਸਤੇ ਹਾਂ, ਕਰਤਾਰ ਸਰਾਭੇ ਦੇ ਵਾਸਤੇ ਹਾਂ, ਗੰਦੀ ਬਾਬਿਆਂ ਦੀ ਔਲਾਦ ਹਾਂ ਅਸੀਂ, ਬੱਬਰ ਅਕਾਲੀਆਂ ਦੇ ਪੈਰੋਕਾਰ ਹਾਂ, ਕੂਕਿਆਂ ਦੇ ਪੈਰੋਕਾਰ ਹਾਂ, ਦੇਸ਼ ਸਾਡਾ ਹਿੰਦੁਸਤਾਨ, ਪੰਜਾਬੀਆਂ ਨੇ 95% ਕੁਰਬਾਨੀਆਂ ਕੀਤੀਆਂ ਉਸ 'ਚ, ਯਾਰ ਕਹੀ ਕਿਉਂ ਤੋੜਾਂਗੇ, ਅਸੀਂ ਇਹ ਦੇਸ਼ ਦੇ ਸਿਸਟਮ ਨੂੰ ਚੇਂਜ ਕਰਾਂਗੇ। ਧਾਲੀਵਾਲ ਸਾਹਿਬ, ਮਾਲਵੇ ਦੇ ਵਿੱਚ ਤਾਂ ਚਲੋ ਆਮ ਆਦਮੀ ਪਾਰਟੀ ਦੇ MLA ਵੀ ਨੇ, ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਦ੍ਰਿਸ਼ ਹੈ? ਕਿਉਂਕਿ ਗੁਰਪ੍ਰੀਤ ਸਿੰਘ ਘੁੱਗੀ
ਸੁੱਚਾ ਸਿੰਘ ਛੋਟੇਪੁਰ ਤੁਹਾਡੇ ਤੋਂ ਪਹਿਲਾਂ ਇਹ ਪਾਰਟੀ ਛੱਡ ਚੁੱਕੇ ਨੇ, ਉਹਨਾਂ ਦੇ ਇਲਜ਼ਾਮ ਜਿਹੜੇ ਨੇ ਉਹ ਤੁਹਾਡਾ ਨੁਕਸਾਨ ਕਰਨਗੇ? ਨਹੀਂ, ਉਹਨਾਂ ਦੇ ਇਲਜ਼ਾਮ ਜਿਹੜੇ, ਦੇਖੋ ਛੋਟੇਪੁਰ ਦੀ ਮੈਂ ਬੜੀ ਇੱਜ਼ਤ ਕਰਦਾ, ਬੜੇ ਸੀਨੀਅਰ ਬੰਦੇ ਸੀ, ਚੰਗੇ ਲੋਕ ਸੀਗੇ ਪਾਰਟੀ ਨਾਲ, ਉਦੋਂ ਅਸੀਂ ਇੰਨੇ ਵੱਡੇ ਲੀਡਰ ਨਹੀਂ ਸੀਗੇ ਪਾਰਟੀ ਦੇ, ਉਹਨਾਂ ਦੇ ਕੀ ਮਤਭੇਦ ਹੋਏ ਕਿੱਦਾਂ ਹੋਇਆ ਉਹ ਤਾਂ ਮੈਨੂੰ ਬਹੁਤਾ ਨਹੀਂ ਪਤਾ। ਬਟ ਜਦੋਂ ਉਹਨਾਂ ਨੇ ਇਲੈਕਸ਼ਨ ਲੜੀ ਵੱਖਰੀ ਪਾਰਟੀ ਬਣਾ ਕੇ, ਇਲੈਕਸ਼ਨ ਦੇ ਜਿਹੜੇ ਰਿਜ਼ਲਟ ਆਏ, ਤੁਸੀਂ ਉਹਨਾਂ ਦੇ ਹਲਕੇ ਦੀ ਗੁਰਦਾਸਪੁਰ 'ਚ ਉਹਨਾਂ ਨੂੰ 800 ਵੋਟ ਪਈ ਸਾਰੀ, ਸਮਝਦੇ ਕਿ ਨਹੀਂ ਗੱਲ? ਇਹ ਕਈ ਜ਼ਿਆਦਾ ਚੀਜ਼ਾਂ ਬੇਟਾ ਜੀ ਦੇਖਣ ਨੂੰ ਲੱਗਦੀਆਂ ਨੇ ਵੀ ਨਾ ਬੜੇ ਵੱਡੇ ਆ, ਬੜੀ ਵੱਡੀ ਗੱਲ ਹੈ, ਪਰ ਥੱਲੇ ਐਕਚੁਲੀ ਕੁਛ ਨਹੀਂ ਹੁੰਦਾ। ਘੁੱਗੀ ਜੀ ਤੇ ਪਾਰਟੀ ਕਰਕੇ ਉਹਨਾਂ ਨੂੰ ਵੋਟਾਂ ਪਈਆਂ। ਘੁੱਗੀ ਜੀ ਤਾਂ ਇੱਕ ਆਰਟਿਸਟ ਸੀ ਨਾ, ਪੋਲੀਟੀਕਲ ਬੰਦੇ ਤਾਂ ਹੈ ਨਹੀਂ, ਚੰਗੇ ਆਰਟਿਸਟ ਨੇ ਵੀ ਨਹੀਂ, ਕੋਈ ਮਾੜੇ ਆਰਟਿਸਟ ਨੇ, ਪਰ ਇੱਦਾਂ ਦੀ ਕੋਈ ਮਤਲਬ ਉਹ ਨਹੀਂ ਹੈਗਾ ਜੀ। ਸੋ ਇੱਕ ਛੋਟੇ ਜਿਹੇ ਵਕਫੇ ਤੋਂ ਬਾਅਦ ਜੁੜਦੇ ਹਾਂ ਫਿਰ ਪ੍ਰੋਗਰਾਮ ਪ੍ਰਾਈਮ ਇਲੈਕਸ਼ਨ, ਪ੍ਰਾਈਮ ਏਸ਼ੀਆ ਟੀਵੀ। ਪ੍ਰਾਈਮ ਇਲੈਕਸ਼ਨ ਇੰਡੀਆ 2019 ਓਨਲੀ ਔਨ ਪ੍ਰਾਈਮ ਏਸ਼ੀਆ ਟੀਵੀ। ਮੁੜ ਸਵਾਗਤ, ਤੁਸੀਂ ਜੁੜੇ ਹੋਏ ਪ੍ਰੋਗਰਾਮ ਪ੍ਰਾਈਮ ਇਲੈਕਸ਼ਨ, ਪ੍ਰਾਈਮ ਏਸ਼ੀਆ ਟੀਵੀ। ਮੇਰੇ ਨਾਲ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ। ਧਾਲੀਵਾਲ ਸਾਹਿਬ, ਗੱਲ ਅਸੀਂ ਕਰ ਰਹੇ ਹਾਂ ਤੁਹਾਡੇ ਹਲਕੇ ਦੀ, ਮੁੱਖ ਟੱਕਰ ਕਿਹਦੇ ਨਾਲ ਮੰਨਦੇ ਹੋ? ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਉਮੀਦਵਾਰ ਨੇ, ਅਕਾਲੀ ਦਲ ਅਤੇ ਬੀਜੇਪੀ ਦਾ ਉਮੀਦਵਾਰ ਜਿਹੜਾ ਹੈਗਾ ਉਹ ਬੀਜੇਪੀ ਦਾ ਉਮੀਦਵਾਰ ਇੱਥੇ ਆ ਜਾਣਾ। ਸੁਖਬੀਰ ਬਾਦਲ ਉਦੋਂ ਪਹਿਲਾਂ ਇੱਥੇ ਰੈਲੀਆਂ ਕਰ ਚੁੱਕੇ ਨੇ, ਦੋਨੇ ਪਾਰਟੀਆਂ ਕਹਿੰਦੀਆਂ ਵੀ ਆਮ ਆਦਮੀ ਪਾਰਟੀ ਦਾ ਕੁਛ ਨਹੀਂ, ਅਸੀਂ ਇਸ ਵਾਰੀ ਵਟਣ ਦੇਣਾ ਨਹੀਂ। ਉਹ ਜਿਹੜਾ ਅਕਾਲੀ ਦਲ ਹੈ ਅਤੇ ਬੀਜੇਪੀ ਕੈਂਡੀਡੇਟ ਬੀਜੇਪੀ ਦਾ ਹੋਣਾ, ਕਿਉਂਕਿ ਅੰਮ੍ਰਿਤਸਰ 'ਚ ਅੰਮ੍ਰਿਤਸਰ ਜਿਹੜਾ ਉਹਨਾਂ ਦੇ ਗੱਠਜੋੜ 'ਚ ਬੀਜੇਪੀ ਦੇ ਹਿੱਸੇ 'ਚ ਹਿੱਸੇਦਾਰੀ ਉਹਨਾਂ ਦੀ, ਉਹਨਾਂ ਦੀ ਹਿੱਸੇਦਾਰੀ ਹੈ। ਅਕਾਲੀ ਦਲ ਦਾ ਕੋਈ ਵਜੂਦ ਨਹੀਂ। ਅਕਾਲੀ ਦਲ ਤਾਂ ਬਾਈ ਤੁਸੀਂ ਦੇਖੋ ਇੱਥੇ ਇਲੈਕਸ਼ਨ 'ਚ ਲੋਕਾਂ ਦੇ ਪਿੰਡਾਂ 'ਚ ਨਹੀਂ ਬਣਨਾ ਇਹਨਾਂ, ਇੰਨੀ ਬੁਰੀ ਹਾਲਤ ਹੈ। ਉਹ ਤਾਂ ਸੁਖਬੀਰ ਆਪਣੇ ਵਲੰਟੀਅਰ ਲਿਖਦਾ ਜਿਹੜੇ ਉਹਦੇ ਪਾਰਟੀ ਦੇ ਵਰਕਰ ਹੈ, ਇਹਦੋਂ ਵੱਧ ਉਹਨਾਂ ਦੀ ਕੋਈ ਚੱਕਰ ਨਹੀਂ, ਕੋਈ ਥੱਲੇ ਹੈ ਹੀ ਨਹੀਂ। ਬੇਅਦਬੀ ਵਾਲੇ ਇਸ਼ੂ ਦੇ ਉੱਤੇ, ਬਲਗਾੜੀ ਵਾਲੇ ਕਾਂਡ ਦੇ ਉੱਤੇ ਸਿੱਖ ਇੰਨੇ ਉਹਨਾਂ ਦੇ ਔਖੇ ਹੈ ਕਿ ਜਿਹੜੀਆਂ ਬੀਜੇਪੀ ਨੂੰ ਚਾਲ ਵੋਟਾਂ ਪੈਣੀਆਂ ਉਹ ਸੁਖਬੀਰ ਅਤੇ ਬਿਕਰਮ ਕਰਕੇ ਉਹ ਵੀ ਨਹੀਂ ਪੈਣੀ। ਬਿਕਰਮ ਮਾਝੇ ਦੇ ਵਿੱਚ ਗੁੰਡਾ ਨੰਬਰ 1 ਹੈ, ਮਤਲਬ ਸਭ ਤੋਂ ਵੱਧ ਗੁੰਡਾਗਰਦੀ ਹੋਊਗਾ। ਇਹ ਤਾਂ ਤੁਹਾਡੇ ਇਲਜ਼ਾਮ ਨੇ। ਉਹ ਤਾਂ ਕਹਿੰਦੇ ਆ ਯੂਥ ਅਕਾਲੀ ਦਲ ਦੇ ਵੱਡੇ ਸਿਰਕੱਢ ਆਗੂ ਹੈ, ਨੌਜਵਾਨਾਂ ਨੂੰ ਸੇਧ ਦਿੰਦੇ ਨੇ, ਔਰ ਸਾਰੀ ਹਰਿਆਵਲ ਦਸਤਾ ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਨਾਲ ਜੋੜਿਆ। ਮੈਂ ਕਹਿੰਦਾ ਜੀ ਜਿਹੜੇ ਬੰਦੇ ਨੇ ਬਿਕਰਮ ਮਜੀਠੀਆ ਕੋਲ ਸੇਧ ਲੈਣੀ ਹੈ, ਉਹਦੇ ਨਾਲ ਦਾ ਤਾਂ ਨਲਾਇਕ ਬੰਦਾ ਕੋਈ ਨਹੀਂ ਹੋ ਸਕਦਾ। ਜਿੱਥੇ ਦੁਨੀਆਂ ਭਰ ਦੇ ਪੰਜਾਬੀ, ਦੁਨੀਆਂ ਭਰ ਦੇ ਸਿੱਖ, ਦੁਨੀਆਂ ਭਰ ਦੇ ਮੀਡੀਆ ਨੇ, ਦੁਨੀਆਂ ਭਰ ਦੇ ਲੋਕਾਂ ਦੇ ਉੱਤੇ ਦੋਸ਼ ਲਾ ਕੇ ਡਰੱਗ ਦਾ ਧੰਦਾ ਕਰਦਾ, ਆ ਡਰੱਗ 'ਚ ਸਾਨੂੰ ਫਸਾਉਣ ਵਾਲਾ ਹੋਇਆ ਬਿਕਰਮਜੀਤ ਮਜੀਠੀਆ, ਅਤੇ ਜੇ ਅਜੇ ਤੁਸੀਂ ਅਜੇ ਵੀ ਕੋਈ ਲੋਕ ਉਹਦੇ ਕੋਲ ਸੇਧ ਲੈਂਦੇ ਆ ਤਾਂ ਉਹ ਲੋਕਾਂ ਦੀ ਸੋਚ 'ਤੇ ਸਹਿ ਜਾ ਸਕਦਾ। ਇਹ ਤੋਂ ਬਾਅਦ ਬਿਕਰਮ ਮਜੀਠੀਆ ਜੀ ਜਦੋਂ ਵਿਧਾਨ ਸਭਾ 'ਚ ਬੋਲਣ ਦੀ ਜਾਂਚ ਨਹੀਂ, ਜਿਹੜਾ ਗਾਲ ਤੋਂ ਬਿਨਾਂ ਬੋਲਦਾ ਨਹੀਂ, ਇਹ ਬਿਕਰਮ ਮਜੀਠੀਆ ਨਹੀਂ ਸਾਨੂੰ ਸੇਧ ਦੇਣਗੇ? ਇਹ ਸਾਡੇ ਨੌਜਵਾਨਾਂ ਨੂੰ ਰਵਲਦਸਤਾ ਬਣਾਉਣਗੇ ਬਿਕਰਮ ਮਜੀਠੀਆ ਨਹੀਂ? ਇਹ ਤਾਂ ਕਦੇ ਵੀ ਨਹੀਂ ਲੱਗਣਗੇ ਜੋ ਯੂਥ ਅਕਾਲੀ ਦਲ ਜਿਹੜਾ ਥੋੜ੍ਹਾ ਬਹੁਤ ਉਹਨਾਂ ਦੇ ਨਾਲ ਹੈ, ਇਹ ਤੋਂ ਬਾਅਦ ਕੁਛ ਕੋਈ ਚੱਕਰ ਨਹੀਂ। ਸੋ ਸਾਡੀ ਟੱਕਰ ਜਿਹੜੀ ਆ ਉਹ ਹੈਗੀ ਆ ਗੁਰਜੀਤ ਔਜਲੇ, ਕਾਂਗਰਸ ਨਾਲ ਲੜਾਈ ਹੈ ਗੁਰਜੀਤ ਔਜਲੇ ਦਾ ਨਹੀਂ, ਵਿਅਕਤੀਗਤ ਲੜਾਈ ਨਹੀਂ, ਮੁੱਦਿਆਂ ਦੀ ਲੜਾਈ। ਅਸੀਂ ਕਾਂਗਰਸ ਨੇ ਜੋ 2 ਸਾਲ ਪਹਿਲਾਂ ਵਾਅਦੇ ਕੀਤੇ, ਦੇਖੋ ਬਿਕਰਮ ਇਹਨਾਂ ਦੀ ਤਾਂ ਬੀਜੇਪੀ ਦੀ ਅਤੇ ਇਹਨਾਂ ਦੀ ਗੇਮ ਤਾਂ ਖਤਮ ਹੈ। ਅਸੀਂ ਗੁਰਜੀਤ ਔਜਲੇ ਨੂੰ, ਕਾਂਗਰਸ ਦੇ ਲੀਡਰਾਂ ਨੂੰ ਇਹ ਪੁੱਛਾਂਗੇ ਪਿੰਡਾਂ ਦੀਆਂ ਸਥਾਂ ਦੇ ਵਿੱਚ ਕਿ 2 ਸਾਲ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਫੜ ਕੇ ਸੌ ਖਾਧੀ ਸੀ ਕਿ ਨਸ਼ਾ ਜਿਹੜਾ ਖਤਮ ਕਰਦੇ, ਕੀ ਨਸ਼ਾ ਖਤਮ ਹੋਇਆ? ਇੱਕ ਤਾਂ ਲੋਕਾਂ ਨੂੰ ਇਹ ਜਵਾਬ ਦਿਓ। ਅੱਜ ਵੀ ਸੁਲਤਾਨਵਿੰਡ ਸਾਡੇ ਪਿੰਡਾਂ ਦੇ ਵਿੱਚ ਸ਼ਰੇਆਮ ਸਮੈਕ ਵੇਖਦੀ ਹੈ। ਦੂਜਾ ਉਹਨਾਂ ਨੇ ਕਿਹਾ ਸੀਗਾ ਕਿ ਕਿਸਾਨਾਂ ਦਾ ਟੋਟਲੀ ਕਰਜ਼ਾ ਮਾਫ਼ ਹੋ ਜਾਊਗਾ। ਵੀਡੀਓ ਅੱਜ ਵੀ ਚੱਲਦੀਆਂ ਸੋਸ਼ਲ ਮੀਡੀਆ 'ਤੇ, ਤੁਸੀਂ ਦੇਖੀਆਂ, ਉਹ ਕਹਿੰਦੇ ਚਾਹੇ ਬੈਂਕਾਂ ਦਾ ਚਾਹੇ ਆੜ੍ਹਤੀਆਂ ਦਾ ਸਭ 'ਤੇ ਲਾਲ ਲਕੀਰ ਮਾਰ ਦਿਆਂਗੇ। ਉਹ ਗੁਰਜੀਤ ਔਜਲਾ ਜੀ ਨੂੰ ਕਹਾਂਗੇ ਕਿ ਲੇਖਾ ਜੋਖਾ ਦਿਓ ਜੀ, 5 ਹਲਕੇ ਦੇ 80 ਨੇ, 4 ਉਹਨਾਂ ਦੇ, ਕਿੰਨੇ ਕਿਸਾਨਾਂ ਦੇ ਕਰਜ਼ੇ ਮਾਫ਼ ਹੋਏ, ਲਿਆਓ ਦੱਸੋ ਕਿੰਨਾ ਕਿੰਨਾ ਹੋਇਆ। ਫਿਰ ਉਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ। ਬੇਟਾ ਜੀ 55 ਲੱਖ ਘਰ ਆ ਪੰਜਾਬ ਦੇ ਵਿੱਚ, ਜੇ 2 ਸਾਲ ਦਾ ਸਮਾਂ ਲਾਈਏ ਐਵਰੇਜ, ਤੇ ਹੁਣ ਤੱਕ ਪੰਜਾਬ ਦੇ ਵਿੱਚ 22 ਲੱਖ ਨੌਕਰੀ ਮਿਲ ਜਾਣੀ ਚਾਹੀਦੀ ਸੀਗੀ। ਤੇ ਅਜੇ ਤੱਕ ਬੇਅੰਤ ਸਿੰਘ ਦੇ ਪੋਤਰੇ ਤੋਂ ਬਿਨਾਂ ਇੱਕ ਵੀ ਬੰਦਾ ਲੈ ਆਉਣ ਜਿਹਨੂੰ ਇਹ ਦਿਖਾ ਦੇਣ ਕਾਂਗਰਸੀ ਸਟੇਜ 'ਤੇ ਲਿਆ ਕੇ ਕਿ ਆਹ ਲਓ ਜੀ ਇਹਨੂੰ ਸਰਕਾਰੀ ਨੌਕਰੀ ਮਿਲ ਗਈ। ਬੰਦੇ ਨੂੰ ਨੌਕਰੀਆਂ ਦੇਣ ਦੀ ਬਜਾਏ 800 ਸਕੂਲ ਬੰਦ ਕਰਤਾ, ਥਰਮਲ ਪਲਾਂਟ ਬੰਦ ਕਰਤਾ, ਕਿਸਾਨਾਂ ਨੂੰ ਕੁੱਟਿਆ ਜਾ ਰਿਹਾ, ਕਿਸਾਨ ਰੇਲਾਂ 'ਤੇ ਬੈਠੇ, ਉੱਥੇ ਟੀਚਰਾਂ ਦਾ ਜੋ ਹਾਲਤ ਹੋਈ ਆ ਤੁਹਾਡੇ ਸਾਹਮਣੇ ਤੁਹਾਨੂੰ ਪਤਾ। ਅਸੀਂ ਤਾਂ ਮੁੱਦਿਆਂ 'ਤੇ ਲੜਨਾ ਕਿ ਮਹਾਰਾਜ ਤੁਸੀਂ ਕਿਹਾ ਸੀਗਾ ਕਿ ਜੇ ਅਸੀਂ ਘਰ ਘਰ ਜਿੰਨੇ 'ਤੇ ਨੌਕਰੀਆਂ ਦੇ ਸਕੇ, ਅਸੀਂ ਹਰ ਨੌਜਵਾਨ ਨੂੰ 2500 ਰੁਪਈਆ ਰੁਜ਼ਗਾਰ ਪੱਤਾ ਦਿਆਂਗੇ। ਇੱਕ ਬੰਦਾ ਲੈ ਉੜ ਕੇ ਇਹ ਬੰਦੇ ਰੁਜ਼ਗਾਰ ਪੱਤਾ ਦੇ, ਇਹਨਾਂ ਨੇ ਕਿਹਾ ਜੀ ਪਿੰਛੜਾਂ ਇੰਨੀ ਗੁਣੇ ਵੱਧ ਜਾਣਗੀਆਂ। ਇੱਕ ਬੰਦਾ ਲੈ ਉਹਨੂੰ ਪੈਨਸ਼ਨ ਵੱਧ ਗਈ ਹੈ, ਸਗਨ ਸਕੀਮ ਕਹੀ ਜਾਂਦੇ ਜੀ 21,000 ਤੋਂ 50,000 ਕਰ ਦਾਂਗੇ। ਇੱਕ ਬੰਦਾ ਲੈ ਉਹਨੂੰ ਕਹੀ ਜੀ ਸਗਨ ਸਕੀਮ ਵੱਧ ਗਈ ਹੈ ਜੀ। ਇੱਥੇ ਮਹਾਰਾਜ ਅਮਲਾਂ ਦੇ ਵਿਹੜੇ ਹੋਣੇ ਆ,
ਪੰਜਾਬ ਸਰਕਾਰ ਦੀਆਂ ਨਾਕਾਮੀਆਂ ਦੇ ਨਾਂ ਤੇ ਤੁਸੀਂ ਵੋਟ ਮੰਗ ਰਹੇ ਹੋ ਬਿਲਕੁਲ ਜਾਂ ਆਮ ਆਦਮੀ ਪਾਰਟੀ ਦੀ ਆਪਣੀ ਪ੍ਰਗਤੀ ਤੇ ਨਹੀਂ ਨਹੀਂ ਅਸੀਂ ਆਮ ਆਦਮੀ ਪਾਰਟੀ ਦਾ ਲੋਕਾਂ ਨੂੰ ਦੱਸਾਂਗੇ ਕਿ ਅਰਵਿੰਦ ਕੇਜਰੀਵਾਲ ਹਿੰਦੁਸਤਾਨ ਦੇ ਪਹਿਲਾ ਚੀਫ ਮਿਨਿਸਟਰ ਹੈ ਜਿਹਨੇ ਸਵਾਮੀਨਾਥਨ ਦੀਆਂ ਵੋਟ ਲਾਗੂ ਕੀਤੀ ਲਾਗੂ ਨਹੀਂ ਕੀਤੀ ਮਤਲਬ ਉਹਦੇ ਅਨੁਸਾਰ ਉਹਨੇ ਪੰਜਾਬ ਦੇ ਵਿੱਚ 1800 ਨੂੰ ਕਣਕ ਵਿਕਣੀ ਆ ਉੱਥੇ 2700 ਨੂੰ ਵਿਕਣੀ ਆ ਮਤਲਬ ਉਹ ਬੰਦੇ ਨੇ ਮਤਲਬ ਜਿੰਨੀਆਂ ਸਵਾਮੀਨਾਥਨ ਕਹਿੰਦਾ ਗਾ ਭਾਅ ਹੋਣੇ ਚਾਹੀਦੇ ਆ ਉਹਦੇ ਹਿਸਾਬ ਨਾਲ ਉਹਨੇ ਉੱਥੇ ਮਤਲਬ ਰੇਟ ਜਿਹੜੇ ਉਹ ਦੇ ਤੇ ਅਨਾਊਂਸ ਕਰਤੇ ਕੇਜਰੀਵਾਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੁਸੀਂ ਕਰ ਦਿੱਤੇ ਲੇਕਿਨ ਲੋਕਾਂ ਨੇ ਦਿੱਲੀ ਦੀ ਉਦਾਹਰਨ ਪੰਜਾਬ ਦੇ ਵਿੱਚ ਹਜਮ ਕਿਵੇਂ ਕਰਨੀ ਹੈ ਮੈਂ ਕਹਿੰਦਾ ਦਿੱਲੀ ਦੀ ਉਦਾਹਰਨ ਪੰਜਾਬ ਦਾ ਕਿਸਾਨ ਤੇ ਪਿਛਲੇ 30 ਸਾਲਾਂ 40 ਤੋਂ ਕਹੀ ਜਾਂਦਾ ਸਵਾਮੀਨਾਥਨ ਰਿਪੋਰਟ ਲਾਗੂ ਕਰੋ ਪੰਜਾਬ ਦਾ ਕਿਸਾਨ ਤੇ ਸੜਕਾਂ ਤੇ ਬੈਠਾ ਲੋਹੇ ਦਾ ਦੇ ਮਾਰਦਾ ਕਿ ਸਾਡਾ ਹਾਲੀ ਜੀ ਇਹ ਰਿਪੋਰਟ ਲਾਗੂ ਕਰੋ ਅਸੀਂ ਇਹੀ ਇਸ਼ੂ ਬਣਾਵਾਂਗੇ ਕਿ ਅਸੀਂ ਆਏ ਦਿੱਲੀ ਦੇ ਵਿੱਚ ਹਸਪਤਾਲ ਫ੍ਰੀ ਕਰਤੇ ਐਜੂਕੇਸ਼ਨ ਸਰਕਾਰੀ ਨੰਬਰ 1 ਕਰਤੀ ਆ ਜਿਹੜੇ ਕਹਿੰਦੇ ਜੀ ਸੁਖਬੀਰ ਬਾਦਲ ਉਹਨੇ ਗੱਪੀ ਜਿਹੜਾ ਤੁਸੀਂ ਬਿਗਰਮਜੀਤ ਮਜੀਠੀਆ ਦਾ ਨਾਂ ਲੈਂਦੇ ਹੋ ਇਹ ਕਹਿੰਦੇ ਜੀ ਸਰਪ੍ਰਸਤ ਕਰਤੀ ਪੰਜਾਬ 'ਚ ਬਿਜਲੀ ਵੱਡੇ ਪ੍ਰਾਈਵੇਟ ਘਰਾਣਿਆਂ ਨਾਲ ਰਲ ਕੇ ਇਹਨਾਂ ਨੇ ਥਰਮਲ ਪਲਾਂਟ ਲਾ ਕੇ 9.45 ਰੁਪਏ ਬਿਜਲੀ ਦੇ ਰਹੇ ਆ ਉਹ ਬੰਦਾ ਦਿੱਲੀ 'ਚ 1.45 ਰੁਪਏ ਦੇ ਰਿਹਾ ਜਿੱਥੇ ਬਿਜਲੀ ਪੈਦਾ ਨਹੀਂ ਹੋਦੀ ਪਾਣੀ ਫ੍ਰੀ ਆ ਉੱਥੇ ਅਸੀਂ ਮਹਾਰਾਜ ਦੱਸਾਂਗੇ ਕਿ ਅਸੀਂ 5 ਸਾਲ ਪੁਰਾਣੀ ਪਾਰਟੀ ਹਾਂ 5 ਸਾਲਾਂ 'ਚ ਅਸੀਂ 2 ਥਾਂ 'ਤੇ ਇਲੈਕਸ਼ਨ ਲੜੀ ਆ ਦਿੱਲੀ ਅਤੇ ਪੰਜਾਬ 'ਚ ਪੰਜਾਬ 'ਚ ਵਿਰੋਧੀ ਦੇ ਰਹੇ ਹਾਂ ਦਿੱਲੀ 'ਚ ਰੂਲਿੰਗ ਪਾਰਟੀ ਹੈ ਧਾਲੀਵਾਲ ਸਾਹਿਬ ਲੋਕ ਦੁਬਾਰਾ ਤੁਹਾਡੇ ਤੇ ਵਿਸ਼ਵਾਸ ਕਰਨਗੇ ਬਿਲਕੁਲ ਕਰਨਗੇ ਇੱਕ ਵਾਰੀ ਵਿਸ਼ਵਾਸ ਟੁੱਟ ਚੁੱਕਿਆ ਮੈਂ ਕਹਿੰਦਾ ਮਹਾਰਾਜ ਵਿਸ਼ਵਾਸ ਉਹਨਾਂ ਦਾ ਇੱਕ ਗੱਲ ਕਦੇ ਟੁੱਟਾ ਕਿ ਅਸੀਂ ਕੋਈ ਘਪਲੇ ਕੀਤੇ ਅਸੀਂ ਕੋਈ ਚੋਰ ਹੈ ਲੇਕਿਨ ਵਿਸ਼ਵਾਸ ਇਹ ਗੱਲ ਕੇ ਟੁੱਟਾ ਕਈ ਗਲਤੀਆਂ ਕੀਤੀਆਂ ਪਾਰਟੀ ਤੁਸੀਂ ਮੰਨਦੇ ਹੋ ਗਲਤੀ ਹੋਈ ਬਿਲਕੁਲ ਗਲਤੀ ਹੋਈ ਕਿਹੜੀਆਂ ਗਲਤੀਆਂ ਹੋ ਗਈਆਂ ਕਈ ਗਲਤੀਆਂ ਹੋ ਗਈਆਂ ਸਾਨੂੰ ਮਤਲਬ ਪੰਜਾਬ ਨੂੰ ਸਮਝਣ ਚ ਲੱਗੀ ਕੁਝ ਟਿਕਟਾਂ ਗਲਤ ਵੱਡੀਆਂ ਗਈਆਂ ਸਮਝ ਨਹੀਂ ਗਿਆ ਬਟ ਅਸੀਂ ਮਹਾਰਾਜ ਨਾ ਕੋਈ ਪਾਪ ਕੀਤਾ ਨਾ ਹੀ ਚੋਰ ਆ ਨਾ ਅਸੀਂ ਕੋਈ ਘਪਲਾ ਕੀਤਾ ਦਿੱਲੀ ਦੇ ਵਿੱਚ ਨਾ ਪੰਜਾਬ ਦੇ ਵਿੱਚ ਇਸ ਕਰਕੇ ਅਸੀਂ ਆਪਣੇ ਹਮਦਰਦਾਂ ਨੂੰ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਗੱਲ ਬੜਾ ਠੋਕ ਕੇ ਕਹਾਂਗੇ ਕਿ ਅੱਜ ਉਹਦੀ ਸੰਦੋਖ ਨੂੰ ਟਿਕਟ ਮਿਲੀ ਆ ਤਾਂ ਮਹਾਰਾਜ ਅਜੇ ਹੁਣੇ ਹੀ 10 ਦਿਨ ਪਹਿਲਾਂ ਤੁਹਾਡੇ ਚੈਨਲਾਂ ਨੇ ਦਿਖਾਇਆ ਉਹਦਾ ਕੀ ਜਦੋਂ ਉਸ ਦੇਖ ਲਿਆ ਬਾਂਸਲ ਨੂੰ ਟਿਕਟ ਦਿੱਤੀ ਨਾ ਜਿਹੜੀ ਕਾਂਗਰਸ ਕਹਿੰਦੀ ਆ ਕਰਪਸ਼ਨ ਦਾ ਸਭ ਤੋਂ ਵੱਡਾ ਦੋਸ਼ੀ ਉੱਤੇ ਪਵਨ ਬਾਂਸਲ ਦੇ ਉੱਤੇ ਸਾਡੇ ਕਿਹੇ ਬੰਦੇ ਦੇ ਕਹਿਣਗੇ ਇੱਥੇ ਮਤਲਬ ਭਗਵੰਤ ਮਾਨ ਤੇ ਕਿਹੇ ਬੰਦੇ ਦੇ ਕਹਿਣਗੇ ਕਰਪਸ਼ਨ ਦਾ ਦੋਸ਼ ਸਾਡੇ ਤੇ ਚਰਚਾ ਇਹ ਹੈ ਵੀ ਟਿਕਟਾਂ ਵਾਲੇ ਬੰਦੇ ਨਹੀਂ ਲੱਭ ਰਹੇ ਸਾਡੇ ਕਿਉਂ ਨਹੀਂ ਲੱਭਦੇ ਜੀ ਅਸੀਂ ਤਾਂ 8 ਦਿੱਤੀਆਂ ਮਹਾਰਾਜ ਜਿਹੜੀਆਂ ਨੈਸ਼ਨਲ ਪਾਰਟੀ ਉਹਨਾਂ ਨੇ ਕਿੰਨੀਆਂ ਦਿੱਤੀਆਂ ਜੀ ਅਜੇ ਕਾਂਗਰਸ ਦੇ 6 ਦਿੱਤੀਆਂ ਕਾਂਗਰਸ ਪਾਰਟੀ ਨਾਲ ਸਮਝੌਤਾ ਕਰਨ ਲਈ ਤੁਸੀਂ ਤਰਲੋ ਮੱਛੀ ਹੋਏ ਨਹੀਂ ਬਿਲਕੁਲ ਨਹੀਂ ਤਰਲੋ ਮੱਛੀ ਹੋਏ ਕੌਣ ਕਹਿੰਦਾ ਜੀ ਅਸੀਂ ਤਰਲੋ ਮੱਛੀ ਬਿਲਕੁਲ ਨਹੀਂ ਹੋਏ ਅਸੀਂ ਸਿਰਫ ਇੱਕ ਗੱਲ ਦਾ ਸੱਦਾ ਦਿੰਦੇ ਹਾਂ ਅੱਜ ਵੀ ਇੱਥੇ ਕਹਿਣਾ ਚਾਹੁੰਦੇ ਅਸੀਂ ਪੰਜਾਬ 'ਚ ਲੜਾਂਗੇ ਇਕੱਲੇ ਬਟ ਇੱਕ ਗੱਲ ਯਾਦ ਰੱਖਿਓ ਬਿੱਟਾ ਜੀ ਮੋਦੀ ਤੇ ਅਮਿਤ ਸ਼ਾਹ ਜੇ ਐਲਕਾ ਜਿੱਤ ਗਏ ਤੇ ਹਿੰਦੁਸਤਾਨ ਦਾ ਜੋ ਹਾਲਤ ਹੋ ਗਈ ਉਹ ਤੁਸੀਂ ਤੇ ਮੈਂ ਇੱਥੇ ਬਾਹਰ ਮੁੜ ਕੇ ਮਿਲਾਂਗੇ ਹਿੰਦੁਸਤਾਨ ਬੜਾ ਖਤਰਨਾਕ ਮੋੜ ਤੇ ਹੈ ਹਿੰਦੁਸਤਾਨ ਦਾ ਸੋ ਅਸੀਂ ਉਹਨਾਂ ਨੂੰ ਲਾਉਣ ਵਾਸਤੇ ਮਹਾਂਗਠਬੰਧਨ ਦੀ ਗੱਲ ਕਰਦੇ ਹਾਂ ਕਾਂਗਰਸ ਦੀ ਨਹੀਂ ਕਰਦੇ ਕਿਉਂਕਿ ਇਹ ਹੈ ਹੀ ਦਿੱਲੀ 'ਚ ਆ ਮਹਾਂਗਠਜੋੜ ਦੀ ਧਿਰ ਜਿਹੜੀ ਆ ਕਾਂਗਰਸ ਦਿੱਲੀ 'ਚ ਆ ਇਹ ਕਰਕੇ ਲੋਕ ਕਹੀ ਜਾਂਦੇ ਕਾਂਗਰਸ ਨਾ ਕਾਂਗਰਸ ਨਾ ਅਸੀਂ ਸਿਰਫ ਤੇ ਸਿਰਫ ਇੱਕੋ ਗੱਲ ਤੇ ਸਮਝੌਤਾ ਕਹੀਂ ਮੋਦੀ ਨੂੰ ਤੇ ਅਮਿਤ ਸ਼ਾਹ ਦਾ ਰਸਤਾ ਰੋਕਣਾ ਚਾਹੁੰਦੇ ਤੀਜਾ ਉਹ ਤਾਂ ਲੱਗਣ ਵਾਲੀ ਗੱਲ ਨਹੀਂ ਧਾਲੀਵਾਲ ਸਾਹਿਬ ਤੀਜਾ ਫਰੰਟ ਹੋਂਦ 'ਚ ਆਇਆ ਤੁਸੀਂ ਵੀ ਤੀਜੇ ਫਰੰਟ ਵਜੋਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚੌਥਾ ਹੈ ਜੀ ਉਹ ਚੌਥਾ ਚਲੋ ਤੀਜਾ ਫਰੰਟ ਅੱਜ ਹੋਂਦ 'ਚ ਆਇਆ ਤੁਸੀਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਤੀਜਾ ਫਰੰਟ ਦਿਖਾ ਰਹੇ ਸੀ ਬਿਲਕੁਲ ਉਹਨਾਂ ਦੇ ਨਾਲ ਨਹੀਂ ਚੱਲ ਸਕਦੇ ਨਾ ਉਹਨਾਂ ਦਾ ਬੜੇ ਸਾਡੇ ਤੀਜਾ ਜਿਹੜਾ ਫਰੰਟ ਆਇਆ ਹੋਂਦ ਦੇ ਵਿੱਚ ਸਿਮਰਜੀਤ ਬੈਂਸ ਕਹਿੰਦਾ ਜੀ ਮੋਦੀ ਪ੍ਰਧਾਨ ਮੰਤਰੀ ਹੋਣਾ ਚਾਹੀਦਾ ਖਿਆਦਾ ਕਹਿੰਦਾ ਜੀ ਮੋਦੀ ਪ੍ਰਧਾਨ ਮੰਤਰੀ ਹੋਣਾ ਚਾਹੀਦਾ ਬਹੁਤ ਜਿਹਾ ਸਮਾਜ ਪਾਰਟੀ ਕੁਛ ਕਹਿੰਦੀ ਆ ਉਹ ਕਹਿੰਦੀ ਮਾਇਆਵਤੀ ਹੋਣਾ ਚਾਹੀਦੀ ਆ ਤੁਸੀਂ ਕਹਿੰਦੇ ਰਾਹੁਲ ਹੋਣਾ ਚਾਹੀਦਾ ਨਾ ਤਾਂ ਅਸੀਂ ਨਹੀਂ ਕਹਿੰਦੇ ਰਾਹੁਲ ਹੋਣਾ ਚਾਹੀਦਾ ਅਸੀਂ ਕਹਿੰਦੇ ਗੱਠਬੰਧਨ ਦਾ ਹੋਣਾ ਚਾਹੀਦਾ ਅਸੀਂ ਕਹਿੰਦੇ ਗੱਠਬੰਧਨ ਜਿੱਤੂਗਾ ਉਹਦੇ ਤੋਂ ਬਾਅਦ ਲੇਕਿਨ ਪ੍ਰਧਾਨ ਮੰਤਰੀ ਤੈਅ ਹੋਊਗਾ ਅਸੀਂ ਨਹੀਂ ਕਹਿੰਦੇ ਰਾਹੁਲ ਗਾਂਧੀ ਕਿਉਂ ਰਾਹੁਲ ਗਾਂਧੀ ਹੋਊਗਾ ਜੀ ਰਾਹੁਲ ਗਾਂਧੀ ਦੀ ਕਪੈਸਿਟੀ ਨਹੀਂ ਹੈਗੀ ਪ੍ਰਧਾਨ ਮੰਤਰੀ ਬਣ ਦੀ ਅਸੀਂ ਰਾਹੁਲ ਨੂੰ ਕਦੇ ਨਹੀਂ ਮੰਨਦੇ ਗੱਠਜੋੜ ਤੇ ਦਿੱਲੀ ਦੇ ਮਮਤਾ ਬੈਨਰਜੀ ਬੜੇ ਹੋਰ ਲੋਕ ਨੇ ਬੜੇ ਸੀਨੀਅਰ ਸੰਕੇਤ ਧਾਲੀਵਾਲ ਸਾਹਿਬ ਮਿਲ ਰਹੇ ਆ ਕਿ ਦਿੱਲੀ ਦੇ ਵਿੱਚ ਜਿਹੜਾ ਗੱਠਜੋੜ ਹੋਣਾ ਹੈ ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋ ਸਕਦਾ ਕਈਆਂ ਨੂੰ ਆਪਣੀਆਂ ਸੀਟਾਂ ਤੋਂ ਪਿੱਛੇ ਪੈਰ ਖਿੱਚਣੇ ਪੈ ਸਕਦੇ ਕਿੰਨੇ ਦੋਸ਼ਾਂ 'ਚ ਸੱਚਾਈ ਹੈ ਕੋਈ ਗੱਲ ਨਹੀਂ ਮਤਲਬ ਅਸੀਂ ਵੇਖੋ ਜੋ ਸਾਡਾ ਸੀਗਾ ਪੰਜਾਬ ਦੀ ਕੋਰ ਕਮੇਟੀ ਨੇ ਇੱਕ ਲਾਈਨ ਦਾ ਮਤਾ ਪਾ ਕੇ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਤੁਸੀਂ ਜੇ ਦਿੱਲੀ 'ਚ ਕਰਨਾ ਕਰ ਲਓ ਅਸੀਂ ਪੰਜਾਬ 'ਚ ਨਹੀਂ ਕਰਨਾ ਬਟ ਜੇ ਜਿਹੜੀ ਗੱਲ ਤੁਸੀਂ ਕਹਿ ਦਿਓਗੇ ਖਤਰੇ ਵਾਲੀ ਗੱਲ ਅਸੀਂ ਤਾਂ ਮਾਤਾ ਟਿਕਟਾਂ ਮੰਗਣ ਥੋੜਾ ਗਏ ਜੇ ਮੋਦੀ ਨੂੰ ਅਮਿਤ ਸ਼ਾਹ ਨੂੰ ਡੱਕਣਾ ਤੇ ਜਿੰਨੀ ਮਰਜ਼ੀ ਵੱਡੀ ਕੁਰਬਾਨੀ ਹੋ ਜਾਏ ਟਿਕਟਾਂ ਟੁੱਟਾਂ ਤੇ ਨਿੱਕੀਆਂ ਗੱਲਾਂ ਦੇਸ਼ ਬਚਾਉਣਾ ਬਹੁਤ ਜ਼ਰੂਰੀ ਹੈ ਮਹਾਰਾਜ ਇੱਥੇ ਜੇ ਮੋਦੀ ਤੇ ਅਮਿਤ ਸ਼ਾਹ ਆ ਗਏ ਨਾ ਤੇ ਨਾ ਤੁਸੀਂ ਤੇ ਨਾ ਅਸੀਂ ਸਿੱਖ ਮੁਸਲਮਾਨ ਈਸਾਈ ਬੋਧੀ ਸਭ ਰਹਿਣਾ ਔਖਾ ਹੋ ਜਾਊਗਾ ਇੰਡੀਆ ਦੇ ਵਿੱਚ ਆਜ਼ਾਦੀ ਬੋਲਣ ਦੀ ਆਜ਼ਾਦੀ ਖਤਮ ਹੋ ਜਾਊਗੀ ਚਾਰ ਮੈਂਬਰ ਪਾਰਲੀਮੈਂਟਾਂ ਦੇ ਵਿੱਚੋਂ ਦੋ ਤੁਹਾਡੇ ਪਾਸੇ ਚਲੇ ਗਏ ਹਾਂ ਉਧਰ ਪਾਸੇ ਨਾਰਾਜ਼ ਹੋ ਗਏ ਇੱਕ ਤਾਂ ਹੁਣ ਗਏ ਖਾਲਸਾ ਜੀ ਵਰਾਉਣ ਨਹੀਂ ਗਏ ਨਹੀਂ ਗਏ ਹੈ ਗਏ ਚਲੋ ਉਹਨਾਂ ਦੇ ਇਸ ਲੈਵਲ ਦੇ ਉਹ ਸਮਝਦੇ ਸੀਗੇ ਮਤਭੇਦ ਸੀਗੇ ਉਹ ਨਹੀਂ ਦੂਰ ਹੋ ਸਕੇ
ਅਸਲ ਮਾਸੇ ਦਾ ਅਸਲ ਦੱਸੇ ਆ ਕਿ ਦੇਖੋ ਇਹ ਤਾਂ ਸੱਚ ਆ ਕਿ ਪਿਛਲੀ ਵਾਰ ਵੀ ਵਿਧਾਨ ਸਭਾ ਦੀ ਕੋਈ ਸੀਟ ਨਹੀਂ ਆਈ ਮਾਝੇ ਚੋਂ ਪਰ ਹੁਣ ਮਾਝੇ ਦੇ ਵਿੱਚ ਹੀ ਕਾਂਗਰਸ ਆ ਮਾਝੇ ਦੇ ਵਿੱਚ ਹੀ ਸਿੱਧੂ ਨਵਜੋਤ ਸਿੰਘ ਮੰਤਰੀ ਆ ਮਾਝੇ ਦੇ ਵਿੱਚ ਸਰਕਾਰੀ ਆ ਮੰਤਰੀ ਆ ਮਾਝੇ ਦੇ ਵਿੱਚ ਤ੍ਰਿਪਤ ਬਾਜਵਾ ਮੰਤਰੀ ਆ ਮਾਝੇ ਦੇ ਵਿੱਚ ਸੋਨੀ ਮੰਤਰੀ ਆ ਮਾਝੇ ਦੇ ਸੁੱਖੀ ਮੰਤਰੀ ਪੰਜ ਮੰਤਰੀ ਮਾਝੇ ਦੇ ਮਹਾਰਾਜ ਇੱਥੇ ਹੀ ਨਿਬੇੜਾ ਹੋਣਾ ਜੇ ਇੱਥੇ ਲੋਕਾਂ ਨੂੰ ਪਤਾ ਲੱਗਣਾ ਜੀ ਕਹਿੰਦਾ ਮੰਤਰੀਆਂ ਨੇ ਕੀਤਾ ਕੀ ਸਰਕਾਰ ਸਾਰੀ ਮਾਝੇ ਦੀ ਹੈ ਸਾਡੀ ਸਭ ਤੋਂ ਸੌਖੀ ਲੜਾਈ ਇੱਥੇ ਹੈ ਇਹੀ ਤੇ ਗਜੀਤ ਨੂੰ ਕਹਿਣਾ ਕਿ ਲਿਆ ਆਪਣੇ ਮੰਤਰੀ ਲੱਦ ਕੇ ਉਹ ਸੁੱਖ ਸਰਕਾਰੀਆਂ ਨੂੰ ਲਿਆ ਲੱਦ ਕੇ ਉਹ ਦੱਸੇ ਪੰਜਾਬ ਦਾ ਮਾਲ ਮੰਤਰੀ ਹੈ ਕਿ ਇੱਥੇ ਕਿੰਨੇ ਕਿੰਨੇ ਜੱਟਾਂ ਦਾ ਕਰਜ਼ਾ ਮਾਫ਼ ਹੋਇਆ ਲਿਆਵੇ ਆਪਣੇ ਹਲਕੇ ਰਾਜਾ ਸਾਹਿਬ ਸਿੰਘ ਨਾਲੇ ਦਾ ਪਤਾ ਬੋਲੀ ਲਿਆਉਣ ਵੀ ਕਿੰਨੇ ਬੰਦਿਆਂ ਨੂੰ ਨੌਕਰੀ ਦਿੱਤੀ ਦਿਖਾਉਣ ਸਟੇਜਾਂ ਦੇ ਉੱਤੇ ਗੁਰਜੀਤ ਸਿੰਘ ਔਜਲਾ ਦਾ ਤਾਂ ਕਹਿਣਾ ਹੈ ਕਿ ਮੁੱਖ ਮੰਤਰੀ 12-12 ਘੰਟੇ ਕੰਮ ਕਰਦੇ ਆ ਮੀਟਿੰਗਾਂ ਕਰਦੇ ਆ ਲੋਕਾਂ ਨੂੰ ਦਿਸਦਾ ਨਹੀਂ ਉਹ ਸੰਗਤ ਦਰਸ਼ਨ ਉਹ ਵੀ ਨਹੀਂ ਕਰਦੇ ਜਿਵੇਂ ਅਕਾਲੀ ਦਲ ਕਰਦੇ ਨਹੀਂ ਨਹੀਂ ਉਦੋਂ ਸਾਲ ਮਨਾ ਮੀਟਿੰਗਾਂ ਕਰਦੇ ਸਰਦਾਰ ਔਜਲਾ ਸਾਹਿਬ ਨੂੰ ਆਪ ਪੁੱਛਿਓ ਵੀ ਤੁਹਾਨੂੰ ਕਿੰਨੇ ਦਿਨ ਬਾਅਦ ਉਹਨਾਂ ਨੇ ਟਾਈਮ ਦਿੱਤਾ ਔਜਲਾ ਸਾਹਿਬ ਨੂੰ ਜਦੋਂ ਪੁੱਛਿਆ ਨਹੀਂ ਤੁਸੀਂ ਮਿਲਦੇ ਨੇ ਤੁਸੀਂ ਜ਼ਿਆਦਾ ਪੁੱਛੋ ਨਾ ਉਹਨਾਂ ਨੂੰ ਪੁੱਛਾਂਗੇ ਹੁਣ ਔਜਲਾ ਸਾਹਿਬ ਕਿੰਨੀਆਂ ਦਾ ਮਿਲ ਜਦੋਂ ਦੇ ਤੁਸੀਂ ਐਮਪੀ ਬਣੇ ਜੋ ਉਹਨਾਂ ਨੂੰ ਇਹ ਪੁੱਛ ਲਾਂਗੇ ਕਿ ਤੁਸੀਂ ਤੁਹਾਨੂੰ ਸੀਐਮ ਸਾਹਿਬ ਨੇ ਕਿੰਨੀਆਂ ਦਾ ਟਾਈਮ ਦਿੱਤਾ ਲੋਕਾਂ ਦੇ ਛੱਡੋਗਾ ਤਾਂ ਉਦੋਂ ਸਾਲ ਮਨਾ ਬਿਜੀ ਰਹਿੰਦੇ ਪੂਰੀ ਦੁਨੀਆ ਨੂੰ ਪਤਾ ਭਾਜੀ ਉਹ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਵਿਚਾਰੇ ਐਮਐਲਏ ਕਈ ਸਾਲ ਸਾਲ ਤਰਸਦੇ ਰਹਿੰਦੇ ਆ ਕਿ ਕੈਪਟਨ ਸਾਹਿਬ ਦੇ ਦਰਸ਼ਨ ਦੇ ਦਿਓ ਉਹ ਪਤਾ ਨਹੀਂ ਕਿੱਥੇ 12 ਘੰਟੇ ਕੰਮ ਕਰਦੇ ਬੜੀ ਵਧੀਆ ਔਜਲਾ ਸਾਹਿਬ ਦੀ ਇਹ ਤਾਂ ਦਲੀਲ ਹੈ ਉਹ 12 ਘੰਟੇ ਕੰਮਾਂ ਦਾ ਹੀ ਤੇ ਲੇਖਾ ਜੋਖਾ ਹੋਣਾ ਹੁਣ ਤੁਹਾਨੂੰ ਕੀ ਆਸ ਲੱਗਦੀ ਆਮ ਆਦਮੀ ਪਾਰਟੀ ਬਿਲਕੁਲ ਆਸ ਹੈ ਜੀ ਬੜਾ ਚੰਗਾ ਵਧੀਆ ਪ੍ਰਦਰਸ਼ਨ ਕਰਾਂਗੇ ਪੰਜਾਬ 'ਚ ਜਿੱਤੂਗੀ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਅਸੀਂ ਮਤਲਬ ਦੇਖੋ ਇਹੀ ਕੈਲਕੂਲੇਟ ਕਰਦੇ ਹਾਂ ਕਿ 6-7 ਸੀਟਾਂ ਇਹ ਬਹੁਤ ਵਧੀਆ ਮਤਲਬ ਜਿਹੜੀਆਂ ਪੰਜਾਬ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਣਾ ਤੁਸੀਂ ਦੇਖੋ ਤੁਸੀਂ ਪਹਿਲੇ ਬੰਦੇ ਹੋ ਜਦੋਂ ਅਕਾਲੀ ਦਲ ਨੂੰ ਪੁੱਛੀ ਉਹ ਕਹਿੰਦੇ 13 ਦੀਆਂ 13 ਜਿੱਤਾਂਗੇ ਉਹ ਕਾਂਗਰਸ ਜਿੱਤੇ 13 ਜਿੱਤਾਂਗੇ ਉਹ ਸੁਖਬੀਰ ਤੇ ਉਹ ਤਾਂ ਸੁਖਬੀਰ ਭਾਜੀ ਸੁਖਬੀਰ ਦੀਆਂ ਕਾਹਦੀਆਂ ਗੱਲਾਂ ਜੀ ਉਹ ਤਾਂ ਮੌਜ ਮਸਤੀ ਕਰਦੇ ਨਹੀਂ ਲੇਕਿਨ ਕਾਂਗਰਸ ਨੂੰ ਵੀ ਕਿਸੇ ਨੂੰ ਪੁੱਛ ਲਓ ਉਹ ਕਾਂਗਰਸ ਨੂੰ ਪੁੱਛੋ ਉਹਨਾਂ ਨੂੰ ਪੁੱਛੋ ਅਜੇ ਤੱਕ ਤੇ ਹੱਥ 13 ਜਿੱਤੀਆਂ ਪੰਜਾਬ ਤੋਂ ਉਹਨਾਂ ਨੂੰ ਕਹੋ ਕਿ ਅਜੇ ਤੱਕ ਜਿੱਤੀਆਂ ਕਦੀ ਮਾਲਾ ਅਜੇ ਉਦੋਂ ਵੀ ਨਹੀਂ ਜਿੱਤੀਆਂ ਜਦੋਂ ਬਾਈਕਾਟ ਸੀਗਾ ਜਾਂ ਕਾਂਗਰਸ ਦੀ ਕਿਹੜੀ ਗੱਲ ਹੈ ਜੀ ਕਾਂਗਰਸ ਦੀ ਬਹੁਤ ਵੱਡੇ ਮਤਲਬ ਬਾਤ ਦੇ ਬੜਾ ਕਿ ਹੁਣ ਪਤਾ ਲੱਗਣਾ ਜੀ 2 ਸਾਲ ਦਾ ਪਹਿਲਾਂ ਲੇਖਾ ਜੋਖਾ ਹੁਣ ਦੇਣ ਦਾ ਅਖੜ ਹੋਣੀ ਹੁਣ ਪਤਾ ਲੱਗਣਾ ਆ ਗਏ ਸੋ ਧਾਲੀਵਾਲ ਸਾਹਿਬ ਤੁਹਾਡਾ ਧੰਨਵਾਦ ਸਮਾਂ ਦਿੱਤਾ ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੀ ਜਿੱਤ ਲਈ ਪੂਰੀ ਆਸ਼ਾ ਪ੍ਰਗਟ ਕੀਤੀ ਹੈ ਅਤੇ ਆਸਵੰਦ ਨੇ ਉਹਨਾਂ ਦਾ ਕਹਿਣਾ ਕਿ ਅਸੀਂ 6-7 ਸੀਟਾਂ ਪੰਜਾਬ ਦੇ ਵਿੱਚ ਜਿੱਤਾਂਗੇ ਅਤੇ ਉਹਨਾਂ ਨੇ ਆਖਿਆ ਕਿ ਅਸੀਂ ਨਵਾਂ ਪੰਜਾਬ ਉਸਾਰਨ ਦੀ ਗੱਲ ਕਰਾਂਗੇ ਕਾਂਗਰਸ ਸਰਕਾਰ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਦੇ ਮੱਦੇਨਜ਼ਰ ਇਹ ਲੋਕਾਂ ਕੋਲ ਜਵਾਬ ਮੰਗਦੇ ਨੇ ਅਤੇ ਕਾਂਗਰਸੀਆਂ ਨੂੰ ਕਟਹਿਰੇ ਵਿੱਚ ਖੜਾ ਕਰਦੇ ਨੇ ਇਹਨਾਂ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਨਾਲ ਸਾਡਾ ਕੋਈ ਮੁਕਾਬਲਾ ਨਹੀਂ 10 ਸਾਲਾਂ ਦੇ ਕਾਰਜਕਾਲ ਦੌਰਾਨ ਉਹਨਾਂ ਦੀਆਂ ਨਾਕਾਮੀਆਂ ਗਿਣਾਉਣ ਦੇ ਵਿੱਚ ਵੀ ਕੁਲਦੀਪ ਸਿੰਘ ਧਾਲੀਵਾਲ ਮਸ਼ਰੂਫ ਨੇ ਸੋ ਮੈਨੂੰ ਜਸਵਿੰਦਰ ਬਿੱਟਾ ਨੂੰ ਇੱਥੇ ਹੀ ਇਸ ਪ੍ਰੋਗਰਾਮ ਸਮਾਪਤ ਕਰਨ ਦੀ ਦਿਓ ਆਗਿਆ ਦੇਖਦੇ ਰਹੋ ਤੁਹਾਡਾ ਆਪਣਾ ਤੁਹਾਡੇ ਲਈ ਪ੍ਰਾਈਮ ਏਸ਼ੀਆ ਟੀਵੀ ਚੋਰ ਚਾਹੇ ਦੇਸ਼ ਮੈਂ ਹੋ ਜਾਂ ਫਿਰ ਵਿਦੇਸ਼ ਮੈਂ ਇਹ ਚੌਕੀਦਾਰ ਇੱਕ ਕੋ ਵੀ ਛੋੜਨੇ ਵਾਲਾ ਨਹੀਂ ਚੌਕੀਦਾਰ चौकीदार जैसे भी कहना है आप चौकीदार बोलो दूसरे साइड से पता लगेगा चोर है। पाकिस्तान का सपना था कि किसी भी तरह इस देश के टुकड़े करो 70 साल में जो पाकिस्तान नहीं कर पाया 5 साल के अंदर मोदी और अमित शाह ने करके दिखा दिया जदों इन्हां दा डीजीपी रिटायर होया जांदा जांदा लिख के दे गया 2 बजे सवेरे बादल ने मेरे नाल गल कीती और 2 बजे और 4 बजे दे दरमियान 22 बार गल्लां होईयां मुख्यमंत्री नूं पता ही नहीं कि उत्थे की गल होई है शराबी कुआबी राजा जिहदे करैक्टर बारे पंजाब दा सारा बच्चा जानदा है वो दूजियां दे चिक्कड़ सिटना फिरदा है जिन्ने साल साहब प्रकाश सिंह बादल ने जेल कट्टी है 19 दी कैप्टन अमरिंदर सिंह दी सियासत नहीं होनी आप जाने वाले हैं कृपया जाते जाते ही बता दीजिए अच्छे दिन कब आने वाले हैं प्राइम इलेक्शन इंडिया 2019 ओनली ऑन प्राइम एशिया टीवी